ਜਲ ਸੇਵਾ ਜੰਗਲੀ ਜੀਵ ਜੰਤੂਆਂ ਦੀ ਨਿਯੰਤਰਣ ਸਹਿਤ 15 ਸਾਲਾਂ ਤੋਂ ਇਹਨਾਂ ਬੇਜੁਬਾਨਾਂ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਪਾਣੀ ਦਾ ਪ੍ਰਬੰਧ ਕਰੀਏ, ਕਿਉਂਕਿ ਪੁਰਾਣੇ ਜਿਹੜੇ ਸੋਮੇ ਹੈ ਉਹ ਸੁੱਕ ਚੁੱਕੇ ਹੈ, ਪਾਣੀ ਬਹੁਤ ਡੂੰਘਾ ਜਾ ਚੁੱਕਿਆ ਹੈ। ਆਓ ਵਾਤਾਵਰਨ ਦੇ ਨਾਲ ਜੁੜੀਏ। ਸਾਡਾ ਇੱਕ ਛੋਟਾ ਜਿਹਾ ਉਪਰਾਲਾ 15 ਸਾਲਾਂ ਤੋਂ ਲਗਭਗ 25-30 ਹੌਦੀਆਂ ਜੰਗਲ ਵਿੱਚ ਇਸ ਤਰ੍ਹਾਂ ਦੀਆਂ ਬਣ ਕੇ ਤਿਆਰ ਹੈ, ਜੋ ਕਿ ਇਹਨਾਂ ਬੇਜੁਬਾਨਾਂ ਵਾਸਤੇ ਲੱਖਾਂ ਹੀ ਪੈੜਾਂ ਤੁਸੀਂ ਬੇਜੁਬਾਨਾਂ ਦੀਆਂ ਦੇਖ ਸਕਦੇ ਹੋ, ਜੋ ਕਿ ਇੱਥੇ ਆ ਕੇ ਪਾਣੀ ਪੀਂਦੇ ਹਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਹਰਪਾਲ ਸਿੰਘ ਪਾਲੀ ਕਾਨਪੁਰ ਕੁਵੀ ਤੋਂ। ਵਾਹਿਗੁਰੂ ਜੀ ਕਾ ਖਾਲਸਾ।